ओके हाय एवरीवन, सत श्री अकाल सारिआं नूं। बहुत बहुत स्वागत है पी ट्रिपल एस बी स्पेशल, जिहदे विच आपां 11 रीसेंट रामसार साइट्स, जो कि मोस्ट एक्सपेक्टेड टॉपिक है, इहदे उपर आपां डिस्कशन करन वाले आ। रीसेंटली 11 रामसार साइट्स नूं अडॉप्ट कीता गया, कि तुसीं उहदे बारे पढ़िया, क्योंकि इदां दे क्वेश्चंस बहुत सारे पूछे जांदे ने, क्योंकि जिहड़ियां वी रामसार साइट्स अडॉप्ट कर लईआं जांदीआं ने उहनां दीआं तुहानूं लोकेशन बारे पूछ लिता जांदा है। ठीक है, तो चलो आप स्टार्ट करते हैं। देखो, सब तो पहला अगर आप एक रामसार साइट के बारे गल करते हैं, यदा मतलब की होंगे। रामसार साइट एक इदा वेटलैंड साइट्स होंगे ने, जिन्हें कोई ना कोई इंटरनेशनल इंपोर्टेंस होंदिया ने। ठीक है, इसनों द कन्वेंशन ऑन वेटलैंड, जिसनों आप कहने रामसार कन्वेंशन, जो कि 1971 दे विच हुई सी, यूनेस्को दे द्वारा इसनों इस्टैबलिश किया गया सी, ते फोर्स दे विच आई सी 1975 दे विच। ठीक है, उस तो बाद इसनों डिक्लेयर किया जान लगा, ते इंडिया दी बहुत सारियां जिहड़ियां रामसार साइट्स ने उन्होंने आपां डिक्लेयर कर चुके हैं। अगर आपां टोटल रामसार साइट्स की गल करते हैं, अज की अगर मैं गल करा, अज है 2022, तो टोटल साढ़े को 75 रामसार साइट्स ने। याद रखियो, ये जो नंबर है वो चेंज होता रहता है, क्योंकि जिदा आप ईयर बढ़ते जाते हैं, थोड़ी बहुत होर भी रामसार साइट्स जिहड़ियां ने एडअप होंदिया जांदिया ने। तो अज अगर गल करिए टोटल किनिया रामसार साइट्स ने, 75, जिदे विच 11 रीसेंटली न्यू एडअप कीतियां गईयां ने। 4 जिहड़ियां साइट्स हैगियां ने तमिलनाडु दी साइट्स है, 3 इदां दी साइट्स है जो कि उड़ीसा स्टेट दी पैंदियां ने, 2 इदां दी साइट्स है जो कि तुहानूं जम्मू कश्मीर वाले देखण नूं मिलणगियां। ठीक है, 1 इदां दी साइट्स है जो कि मध्य प्रदेश एंड महाराष्ट्र तो दित्तियां गईयां ने। ते अज आपां की करन वाले आ, इन्हां बारे ही डिस्कशन करन वाले आ कि कहिड़ियां-कहिड़ियां रामसार साइट्स जिहड़ियां ने सानूं देखण नूं मिलन गया। ठीक है, लैट स्टार्ट विद द लैक्चर। सब तो पहला तो आप जानते हैं एक लेक बारे, जिदे उपर क्वेश्चन भी एग्जाम के आ सकता है, इन आप बोलते तंपारा लेक। क्वेश्चन एग्जाम के आ जाए, लार्जेस्ट फ्रैश वाटर लेक्स इन द स्टेट, या क्वेश्चन इदा आ जाए कि तंपारा लेक एक कितने सिचुएटिड है, तो तुम्हें याद रख लेना उड़ीसा दे विच है। उड़ीसा दे विच एक बहुत इंपॉर्टेंट लेक होर भी है, जिन्हों आप कहने चिलिका लेक। चिलिका लेक जिहड़ा है ब्रैकिश वाटर लेक है, तो जिहड़ा तंपारा लेक है इनू आप कहने फ्रैश वाटर लेक इन उड़ीसा। एग्जाम दे विच इदा भी क्वेश्चन फ्रेम हो सकता है जिहदे विच तुहानू इह पूछ लिता जाएगा कि उड़ीसा दे विच जिहड़ा है मतलब एक फ्रैश वाटर लेक पाया जाता है, जिन्हों हाल ही दे विच रामसार साइट डिकलेयर किया गया है, वह कित्थे है, उसका नाम की है, तो तुहानू पूछ लिता याद रखना है कि तंपारा, या इदा पूछ लिता जाएगा कि सपोज तंपारा लेक जड़ा है कितने पाया जाता है, किस स्टेट दे विच है, याद रख लेना उड़ीसा। सिंपल एंड जिन्होंने आप कहने ना स्टैटिक क्वेश्चन जो बन जाता न्यूज़ तो वो इतने ही बनता है। जिहड़ी तुहाडी सैकेंड साइट है, इहदा नाम है हिरकुंड रिजर्वेयर। हिरकुंड रिजर्वेयर जिहड़ा है इह लार्जेस्ट अर्थन डैम है, इह भी बच्चा तुहाडा उड़ीसा दा ही है। 1957 दे विच इसनूं जिहड़ा है ऑपरेट किया गया सी। एक गल होर याद रख लेना, इहदे विच ना एक क्वेश्चन होर भी फ्रेम हो सकता है, जिवें उड़ीसा दी 4 साइट्स इनकलूड कीतियां गईयां ने, 4 साइट्स तुहानूं ऑप्शन दे विच पा देगा, एक ऑप्शन उहदे विच गलत पा देगा, एक क्वेश्चन पुछ लेगा कि अच्छा ये 4 साइट्स दित्तियां गईयां ने, इहनां विचों किहड़ी साइट है जिहड़ी उड़ीसा दी नहीं है, जिहनूं हजे रामसार साइट्स दे विच इनकलूड नहीं किया गया, इदा का क्वेश्चन भी बन सकता है। तो इस करके तुहानूं सारियां साइट्स याद रख लिया ने कि उड़ीसा दियां किहड़ियां-किहड़ियां रामसार साइट्स जिहड़ियां ने डिकलेयर कीतियां गईयां। इवें आंदा हिराकुंड रिजर्वर लार्जेस्ट अर्थन डैम है उड़ीसा दे विच। ठीक है, इहदे विच इहनूं क्यों आपां डिकलेयर कीता, एक तां इत्थे 54 स्पीसीज पाईआं जांदियां ने स्पीसीज दी, फिश दियां। स्पीसीज का मतलब की होंगे कि जिमें तुम घर देखते हो ना, तुलसी के भी 3 पौधे पाए जाते हैं। ठीक है, तिना पौद्या की अपन स्पीसीज सूँ देखने मिलदिया ने, अपने कह लो आप कहते ना कि प्लांट्स अलग अलग स्पीसीज देखने मिलदिया ने, जानवरों की अलग अलग स्पीसीज देखने मिलदिया ने, तो इतने बहुत सारिया तू फिश की स्पीसीज देखने मिलन गया। एक अर्थन डैम है कितने पाया गया, उड़ीसा के। नैक्सट आता है अनसूपा लेक। अनसूपा लेक भी ए लार्जेस्ट फ्रैश वाटर लेक मनिया जाता है उड़ीसा के, वन ऑफ द लार्जेस्ट फ्रैश वाटर लेक तुम कह सकते हो। कटक डिस्ट्रिक्ट दे विच देखने को मिलता है उड़ीसा के, इनू भी हाल ही के रामसार साइट जिहड़ा है डिकलेयर किया गया।
अगर एदी गल करिए इत्थे 194 स्पीसीज जिहड़ियां ने बर्ड्स दी देखण नूं मिलणगियां, 61 स्पीसीज जिहड़ियां ने तुहानूं फिशिज दी देखण नूं मिलणगियां। ईवनली इत्थे तुहानूं बहुत सारियां होर भी जिहड़े मैमल्स हुंदे ने, जानवर हुंदे ने, उहनां दी स्पीसीज देखण नूं मिलदियां ने, क्योंकि इत्थे दा जिहड़ा फ्लोरा एंड फौना है, यानी कि तुसीं कह लो जिहड़ा इनवायरमेंट है, ਉਹ ਇਸ ਚੀਜ਼ ਨੂੰ ਮਤਲਬ ਸਪੋਰਟ ਕਰਦਾ ਇੰਨੀਆਂ ਸਾਰੀਆਂ ਸਪੀਸੀਜ਼ ਨੂੰ। ਜਿਵੇਂ ਆਪਾਂ ਕਹਿੰਦੇ ਹਾਂ ਨਾ ਕਿ ਜਿਹੜੇ ਵੈਸਟਰਨ ਘਾਟਸ ਹੁੰਦੇ ਨੇ, ਇਹਨਾਂ ਨੂੰ ਆਪਾਂ ਕਹਿੰਦੇ ਹਾਂ ਕਿ ਇਹ ਬਾਇਓਡਿਵਰਸਿਟੀ ਹੌਟਸਪੋਟ ਹੈ, ਜਿੱਥੇ ਬਹੁਤ ਸਾਰੀਆਂ ਸਪੀਸੀਜ਼ ਸਾਨੂੰ ਦੇਖਣ ਨੂੰ ਮਿਲਦੀਆਂ ਨੇ। ਹੁਣ ਆਪਾਂ ਇੱਕ ਕਿੱਤਾ ਅਨਸੁਪਾ ਲੇਕ, ਜੋ ਕਿ ਉੜੀਸਾ ਦੇ ਵਿੱਚ ਪਾਇਆ ਜਾਂਦਾ ਹੈ, ਦੂਜਾ ਮੈਂ ਤੁਹਾਨੂੰ ਕਿਹਾ ਹੀਰਾਕੁੰਡ ਰਿਜ਼ਰਵੀਅਰ, ਤੀਜਾ ਮੈਂ ਤੁਹਾਨੂੰ ਦੱਸਿਆ ਤੰਪਾਰਾ ਲੇਕ। ਇਹ ਤਿੰਨ ਜਿਹੜੀਆਂ ਸਾਈਟਸ ਨੇ ਉੜੀਸਾ ਦੀ ਡਿਕਲੇਅਰ ਕੀਤੀਆਂ ਗਈਆਂ, ਜਿਹਨੂੰ ਆਪਾਂ ਕਹਿੰਦੇ ਹਾਂ ਰਾਮਸਰ ਸਾਈਟਸ, ਠੀਕ ਹੈ। ਨੈਕਸਟ ਆਉਂਦਾ ਯਸ਼ਵੰਤ ਸਾਗਰ। ਯਸ਼ਵੰਤ ਸਾਗਰ ਇੱਕ ਵਨ ਆਫ ਦਾ ਇੰਪੋਰਟੈਂਟ ਬਰਡ ਏਰੀਆ ਹੈ, ਜੋ ਇੰਦੌਰ ਰੀਜਨ 'ਚ ਤੁਹਾਨੂੰ ਦੇਖਣ ਨੂੰ ਮਿਲਿਆ, ਮੱਧਿਆ ਪ੍ਰਦੇਸ਼ ਦੇ ਵਿੱਚ। ਇਹ ਵੀ ਬਹੁਤ ਇੰਪੋਰਟੈਂਟ ਹੈ, ਮੱਧਿਆ ਪ੍ਰਦੇਸ਼ ਦੀ ਇੰਪੋਰਟੈਂਟ ਮਤਲਬ ਸਾਈਟ ਹੈ, ਜਿਸ ਨੂੰ ਹਜੇ ਹਾਲ ਹੀ ਦੇ ਵਿੱਚ ਰਾਮਸਰ ਸਾਈਟ ਡਿਕਲੇਅਰ ਕੀਤਾ ਗਿਆ। ਅੱਛਾ, ਇਹ ਵੀ ਕੁਐਸਚਨ ਆ ਸਕਦਾ ਹੈ ਕਿ ਯਸ਼ਵੰਤ ਸਾਗਰ, ਜਿਸ ਨੂੰ ਹਾਲ ਹੀ ਦੇ ਵਿੱਚ ਰਾਮਸਰ ਸਾਈਟ ਡਿਕਲੇਅਰ ਕੀਤਾ ਗਿਆ, ਇਹ ਕਿਸ ਪਰਟੀਕੂਲਰ ਸਟੇਟ ਦੇ ਵਿੱਚ ਹੈ, ਠੀਕ ਹੈ। ਚਲੋ ਇਹ ਪੁੱਛ ਲਿਆ, ਜਾਂ ਇਗਜ਼ਾਮ ਦੇ ਵਿੱਚ ਇਹ ਵੀ ਪੁੱਛ ਲਿੱਤਾ ਜਾ ਸਕਦਾ ਹੈ ਕਿ ਮੱਧਿਆ ਪ੍ਰਦੇਸ਼ ਦੀ ਗੱਲ ਕੀਤੀ ਜਾਂਦੀ ਹੈ, ਅਤੇ ਮੱਧਿਆ ਪ੍ਰਦੇਸ਼ ਦੇ ਵਿੱਚ ਤੁਹਾਨੂੰ ਕਿੱਥੇ ਦੇਖਣ ਨੂੰ ਮਿਲਦਾ ਹੈ, ਕਿਹੜੇ ਰੀਜਨ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਉੱਥੇ ਆਪਸ਼ਨ ਦਿੱਤੇ ਜਾਣਗੇ, ਇੰਦੌਰ ਰੀਜਨ ਦੇ ਦਿੱਤਾ ਜਾਏਗਾ, ਜਾਂ ਤੁਹਾਨੂੰ ਦੇ ਦਿੱਤਾ ਜਾਏਗਾ ਕੋਈ ਹੋਰ ਪਰਟੀਕੂਲਰ ਡਿਸਟ੍ਰਿਕਟ, ਇੱਦਾਂ ਵੀ ਕੁਐਸਚਨ ਆ ਸਕਦਾ, ਠੀਕ ਹੈ। ਅਤੇ ਮਾਇੰਡ ਦੇ ਵਿੱਚ ਯਾਦ ਰੱਖ ਲੈਣਾ, ਇਗਜ਼ਾਮ ਪੁਆਇੰਟ ਆਫ ਵਿਊ ਦੇ ਲਈ ਇੰਪੋਰਟੈਂਟ ਹੈ। ਨੈਕਸਟ ਆਉਂਦਾ ਹੈ, ਇਹਨੂੰ ਆਪਾਂ ਕਹਿੰਦੇ ਹਾਂ ਚਿਤਰਾਗੁੜੀ ਬਰਡ ਸੈਂਚੁਰੀ। ਜਿਹੜੀ ਚਿਤਰਾਗੁੜੀ ਬਰਡ ਸੈਂਚੁਰੀ ਹੈ, ਇਹ ਬੇਸਿਕਲੀ ਤਾਮਿਲਨਾਡੂ ਦੇ ਵਿੱਚ ਲੋਕੇਟਿਡ ਹੈ। ਬਹੁਤ ਹੀ ਜ਼ਿਆਦਾ ਫੇਮਸ ਬਰਡ ਸੈਂਚੁਰੀ ਹੈ, ਕਿਉਂਕਿ ਇੱਥੇ ਬਹੁਤ ਸਾਰੇ ਸਪੀਸੀਜ਼ ਤੁਹਾਨੂੰ ਬਰਡਸ ਹੀ ਦੇਖਣ ਨੂੰ ਮਿਲਦੀ ਹੈ। ਕੁਐਸਚਨ ਇਗਜ਼ਾਮ ਦੇ ਵਿੱਚ ਆ ਜਾਏਗਾ, ਇਹ ਬਰਡ ਸੈਂਚੁਰੀ ਕਿੱਥੇ ਪਾਈ ਜਾਂਦੀ ਹੈ। ਹਾਲ ਹੀ ਦੇ ਵਿੱਚ ਇਸ ਨੂੰ ਵੀ ਰਾਮਸਰ ਸਾਈਟ ਦੇ ਵਿੱਚ ਜਿਹੜਾ ਹੈ ਇਨਕਲੂਡ ਕੀਤਾ ਗਿਆ ਹੈ। ਨੈਕਸਟ ਆਉਂਦਾ ਹੈ ਬੱਚਾ, ਅਗਲਾ ਆਉਂਦਾ ਹੈ ਸੂਚੀ ਡਰਮ ਥੇਰੂਰ ਵੈਟਲੈਂਡ ਕੰਪਲੈਕਸ। ਇਹ ਜਿਹੜਾ ਇਹਨੂੰ ਆਪਾਂ ਕਹਿੰਦੇ ਹਾਂ, ਇਹ ਵੈਟਲੈਂਡ ਹੈ, ਇੰਪੋਰਟੈਂਟ ਬਰਡ ਏਰੀਆ ਹੈ, ਜਿੱਥੇ ਬਰਡਸ ਆਉਂਦੀਆਂ ਨੇ, ਬਰਡਸ ਲਈ ਬਹੁਤ ਜ਼ਿਆਦਾ ਫੇਮਸ ਹੈ। ਕਿਉਂਕਿ ਕੀ ਹੁੰਦਾ ਹੈ ਕਿ ਜਿਹੜੀਆਂ ਬਰਡਸ ਹੁੰਦੀਆਂ ਨੇ ਟੈਂਪਰੇਚਰ ਵਾਈਜ਼ ਉਹ ਮਾਈਗ੍ਰੇਟ ਕਰਦੀਆਂ ਨੇ, ਅਤੇ ਮਾਈਗ੍ਰੇਟਿਡ ਬਰਡਸ ਇੱਥੇ ਤੁਹਾਨੂੰ ਦੇਖਣ ਨੂੰ ਮਿਲਦੀਆਂ ਨੇ। ਇਹ ਵੀ ਵੈਟਲੈਂਡ ਤੁਹਾਨੂੰ ਮੋਸਟ ਇੰਪੋਰਟੈਂਟ ਵੈਟਲੈਂਡ ਜਿਹੜਾ ਪਾਇਆ ਜਾਂਦਾ ਹੈ। ਹੁਣ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਆਪਾਂ ਇਹਦਾ ਥੋੜ੍ਹਾ ਬਹੁਤ ਦੇਖ ਲਿਆ ਕਿ ਕਿੱਦਾਂ ਪਾਏ ਜਾਂਦੇ ਨੇ। ਮੈਂ ਇੱਕ ਵਾਰ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਉੜੀਸਾ ਦੇ ਕਿਹੜੇ ਪਰਟੀਕੂਲਰ ਵੈਟਲੈਂਡਸ ਹੈ ਜਿਨ੍ਹਾਂ ਨੂੰ ਰਾਮਸਰ ਸਾਈਟਸ ਦੇ ਵਿੱਚ ਡਿਕਲੇਅਰ ਕੀਤਾ ਗਿਆ। ਸਭ ਤੋਂ ਪਹਿਲਾਂ ਬੱਚਾ ਆਪਾਂ ਪੜ੍ਹਿਆ ਤੰਪਾਰਾ ਲੇਕ, ਕਿਹੜਾ ਪੜ੍ਹਿਆ ਤੰਪਾਰਾ ਲੇਕ, ਜਿਹੜਾ ਤੁਹਾਡਾ ਉੜੀਸਾ ਦਾ ਹੈ। ਦੂਜਾ ਆਪਾਂ ਪੜ੍ਹਿਆ ਹੀਰਾਕੁੰਡ, ਇਹ ਵੀ ਉੜੀਸਾ ਦੇ ਹੈ। ਤੀਜਾ ਆਪਾਂ ਪੜ੍ਹਿਆ ਅਨੁਸੂਪਾ ਲੇਕ, ਇਹ ਵੀ ਤੁਹਾਨੂੰ ਯਾਦ ਰੱਖਣਾ ਹੈ ਉੜੀਸਾ ਦਾ। ਮੱਧਿਆ ਪ੍ਰਦੇਸ਼ ਦਾ ਆਪਾਂ ਕਿਹੜਾ ਪੜ੍ਹਿਆ ਯਸ਼ਵੰਤ ਸਾਗਰ। ਤਾਮਿਲਨਾਡੂ ਦਾ ਆਪਾਂ ਪੜ੍ਹਿਆ ਇੱਕ ਚਿਤਰਾਗੁੜੀ ਬਰਡ ਸੈਂਚੁਰੀ, ਦੂਜਾ ਆਪਾਂ ਪੜ੍ਹਿਆ ਸੂਚੀਦਮ ਥੇਰੂਰ ਵੈਟਲੈਂਡ ਕੰਪਲੈਕਸ। ਹੁਣ ਚੌਥਾ ਜਿਹੜਾ ਆਏਗਾ ਉਹ ਤਾਂ ਆਏਗਾ ਵਦਸਵਰ ਬਰਡ ਸੈਂਚੁਰੀ। ਇਹਦੇ ਬਾਰੇ ਆਪਾਂ ਦੇਖ ਲੈਂਦੇ ਹਾਂ ਕਿ ਇਹਦੇ ਬਾਰੇ ਤੁਹਾਨੂੰ ਕੀ ਚੀਜ਼ਾਂ ਪਤਾ ਹੋਣੀਆਂ ਚਾਹੀਦੀਆਂ ਨੇ, ਅਤੇ ਕਿੱਥੇ ਇਹਨੂੰ ਕੀ ਕੁਐਸਚਨ ਜਿਹੜੇ ਆ ਬਣ ਸਕਦੇ ਨੇ। ਉਸ ਤੋਂ ਬਾਅਦ ਆਉਂਦਾ ਹੈ ਨੈਕਸਟ ਸਾਡੇ ਕੋਲ ਆਉਂਦਾ ਹੈ ਵਦੂਵਰ ਬਰਡ ਸੈਂਚੁਰੀ। ਇਹਦੇ ਵਿੱਚ ਅਗਰ ਅਸੀਂ ਗੱਲ ਕਰੀਏ, ਅਗੇਨ ਇੱਕ ਬਰਡ ਸੈਂਚੁਰੀ ਹੈ, ਮੋਸਟ ਆਫ ਦਾ ਮਾਈਗ੍ਰੇਟਿਡ ਬਰਡਸ ਜਿਹੜੀਆਂ ਨੇ ਇੱਥੇ ਆ ਕੇ ਰਹਿੰਦੀਆਂ ਨੇ, ਕਿਉਂਕਿ ਇਹਨਾਂ ਨੂੰ ਇੱਥੇ ਫੂਡ ਸ਼ੈਲਟਰ ਕਾਫੀ ਅੱਛਾ ਮਿਲਦਾ ਹੈ, ਕਾਫੀ ਅੱਛੇ ਜਿਹੜੇ ਹੈ ਟਰੀਜ਼ ਇੱਥੇ ਪਾਏ ਜਾਂਦੇ ਨੇ, ਤਾਂ ਕਰਕੇ ਆਰਾਮ ਨਾਲ ਜਿਹੜੀ ਮਾਈਗ੍ਰੇਟਿਡ ਬਰਡਸ ਹੁੰਦੀਆਂ ਨੇ ਇੱਥੇ ਜਾ ਕੇ ਰਹਿ ਜਾਂਦੀਆਂ ਨੇ, ਠੀਕ ਹੈ। ਉਸ ਤੋਂ ਬਾਅਦ ਇੱਕ ਹੋਰ ਆਉਂਦਾ ਹੈ ਜਿਹਨੂੰ ਆਪਾਂ ਕਹਿੰਦੇ ਹਾਂ ਕੰਜੀਰਾਕੁਲਮ ਬਰਡ ਸੈਂਚੁਰੀ। ਕੰਜੀਰਾਕੁਲਮ ਬਰਡ ਸੈਂਚੁਰੀ ਤਾਮਿਲਨਾਡੂ ਦੀ ਹੈ। ਅਗੇਨ ਇਸਨੂੰ ਡਿਕਲੇਅਰ ਕੀਤਾ ਗਿਆ ਸੀ 1989 ਦੇ ਵਿੱਚ। ਬਰਡ ਸੈਂਚੁਰੀ, ਜਿੰਨੀਆਂ ਵੀ ਮਾਈਗ੍ਰੇਟਿਡ ਬਰਡਸ ਹੁੰਦੀਆਂ ਨੇ, ਵਾਟਰ ਬਰਡਸ ਹੁੰਦੀਆਂ ਨੇ, ਉਹ ਇੱਥੇ ਆ ਕੇ ਰਹਿੰਦੀਆਂ ਨੇ। ਅਕਤੂਬਰ ਅਤੇ ਫੈਬਰਰੀ ਦੇ ਮੰਥ ਦੇ ਵਿੱਚ ਮਾਈਗ੍ਰੇਟਿਡ ਬਰਡਸ ਆ ਕੇ ਰਹਿੰਦੀਆਂ ਨੇ। ਕੁਐਸਚਨ ਇਗਜ਼ਾਮ ਦੇ ਵਿੱਚ ਬਣ ਸਕਦਾ ਹੈ ਕਿ ਕੰਜੀਰਾਕੁਲਮ ਬਰਡ ਸੈਂਚੁਰੀ ਜਿਹੜੀ ਹੈ ਕਿੱਥੇ ਦੇਖਣ ਨੂੰ ਮਿਲੇਗੀ, ਯਾਦ ਰੱਖ ਲੈਣਾ ਤਾਮਿਲਨਾਡੂ ਦੇ ਵਿੱਚ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ, ਥਾਨੇ ਕ੍ਰੀਕ ਜਿਹੜੀ ਹੈ ਇਹਦੇ ਬਾਰੇ ਗੱਲ ਕਰੀਏ। ਇਹ ਵੀ ਇੱਕ ਤਰੀਕੇ ਦੀ ਬੱਚਾ ਬਰਡ ਫਰੈਸ਼ ਵਾਟਰ ਜਿਹੜਾ ਉੱਥੇ ਪਾਇਆ ਜਾਂਦਾ, ਅਤੇ ਇੱਥੇ ਵੀ ਜਿਹੜੀਆਂ ਮਾਈਗ੍ਰੇਟਿਡ ਬਰਡਸ ਜਿਹੜੀਆਂ ਨੇ ਆ ਕੇ ਰਹਿੰਦੀਆਂ ਨੇ। ਈਵਨਲੀ ਇੱਥੇ ਖੁਦ ਵੀ ਬਹੁਤ ਸਾਰੀਆਂ ਬਰਡਸ ਸਾਨੂੰ ਦੇਖਣ ਨੂੰ ਮਿਲਣਗੀਆਂ, ਲਾਈਟ ਪਿੰਕ ਕਲਰ ਦੀਆਂ। ਅਤੇ ਇਹ ਤੁਹਾਨੂੰ ਕਿੱਥੇ ਦੇਖਣ ਨੂੰ ਮਿਲਦੀਆਂ ਨੇ, ਇਹ ਮੇਜਰਲੀ ਮਹਾਰਾਸ਼ਟਰ ਦੇ ਵਿੱਚ ਹੈ ਥਾਨੇ ਕ੍ਰੀਕ। ਇਸ ਤੋਂ ਵੀ ਹਾਲ ਹੀ ਦੇ ਵਿੱਚ ਰਾਮਸਰ ਸਾਈਟ ਜਿਹੜਾ ਹੈ ਡਿਕਲੇਅਰ ਕੀਤਾ ਗਿਆ। ਕਿਤੇ ਹੈ ਤੁਹਾਡਾ ਮੇਜਰਲੀ ਯਾਦ ਰੱਖ ਲੈਣਾ ਮਹਾਰਾਸ਼ਟਰ ਦੇ ਵਿੱਚ। ਨੈਕਸਟ ਕੁਐਸਚਨ ਆਉਂਦਾ ਹੈ, ਅਗਲਾ ਜਿਹੜੀ ਤੁਹਾਡੀ ਮੇਜਰ ਸਾਈਟ ਹੈ ਜਿਹਨੂੰ ਆਪਾਂ ਲਾਸਟ ਸਾਈਟ ਕਵਾਂਗੇ,
ਹਗਿਅਮ ਵੈਟਲੈਂਡ ਕੰਜ਼ਰਵ ਰਿਜ਼ਰਵ। ਇਹ ਕਿੱਥੇ ਪਾਇਆ ਜਾਂਦਾ ਹੈ? ਝੇਲਮ ਬੇਸਿਲ, ਜਿੱਥੇ ਝੇਲਮ ਰਿਵਰ ਹੁੰਦੀ ਹੈ ਉੱਥੇ ਤੁਹਾਨੂੰ ਇਹ ਦੇਖਣ ਨੂੰ ਮਿਲੇਗੀ। ਇੱਕ ਬਰਮੂਲਾ ਨਾਮ ਦਾ ਡਿਸਟ੍ਰਿਕਟ ਹੈ, ਇੱਥੇ ਵੀ ਤੁਹਾਨੂੰ ਮਾਈਗ੍ਰੇਟਿਡ ਬਰਡਸ ਦੇਖਣ ਨੂੰ ਮਿਲਦੀਆਂ ਨੇ, ਆਉਂਦੀਆਂ ਨੇ। ਹੁਣ ਤੁਹਾਨੂੰ ਇਹ ਸਮਝ ਆਇਆ ਕਿ ਜਿੰਨੀ ਵੀ ਰੀਸੈਂਟਲੀ ਰਾਮਸਰ ਸਾਈਟਸ ਨੇ, ਇਹਦੇ ਵਿੱਚ ਜ਼ਿਆਦਾਤਰ ਉਹ ਵੈਟਲੈਂਡਸ ਦਿੱਤੇ ਗਏ ਨੇ ਜਿੱਥੇ ਮਾਈਗ੍ਰੇਟਿਡ ਬਰਡਸ ਆ ਕੇ ਰਹਿੰਦੀਆਂ ਨੇ ਜਾਂ ਜਿੱਥੇ ਬਹੁਤ ਸਾਰੀਆਂ ਤੁਹਾਨੂੰ ਸਪੀਸੀਸ ਦੇਖਣ ਨੂੰ ਮਿਲਦੀਆਂ ਨੇ। ਤਾਂ ਇਹ ਮੇਜਰਲੀ ਇਨਵਾਇਰਮੈਂਟਲੀ ਕਾਫੀ ਜ਼ਿਆਦਾ ਇੰਪੋਰਟੈਂਟ ਹੁੰਦਾ ਹੈ, ਕਿਉਂਕਿ ਇਹ ਜਿਹੜੀਆਂ ਰਾਮਸਰ ਸਾਈਟਸ ਡਿਕਲੇਅਰ ਇਸੇ ਕਰਕੇ ਕੀਤੀਆਂ ਜਾਂਦੀਆਂ ਨੇ ਤਾਂ ਕਿ ਇਹਨਾਂ ਦਾ ਪ੍ਰੋਟੈਕਸ਼ਨ ਹੋ ਸਕੇ। ਤਾਂ ਇੱਕ ਵਾਰ ਆਪਾਂ ਦੇਖ ਲੈਂਦੇ ਹਾਂ ਕਿ ਕਿਹੜੀਆਂ ਕਿਹੜੀਆਂ ਰਾਮਸਰ ਸਾਈਟਸ ਆਪਾਂ ਯਾਦ ਰੱਖਣੀਆਂ ਨੇ। ਸਭ ਤੋਂ ਪਹਿਲਾਂ ਤੁਹਾਨੂੰ ਤਾਮਿਲਨਾਡੂ ਦੀਆਂ 3 ਰਾਮਸਰ ਸਾਈਟਸ ਯਾਦ ਰੱਖਣੀਆਂ ਨੇ ਜਿਹੜੀਆਂ ਮੈਂ ਹੁਣੇ ਤੁਹਾਨੂੰ ਦੱਸਣ ਵਾਲੀ ਹਾਂ। ਇੱਕ ਤੁਹਾਨੂੰ ਯਾਦ ਰੱਖਣੀਆਂ ਨੇ ਚਿਤਰਨਗੁੜੀ ਬਰਡ ਸੈਂਚਰੀ, ਦੂਜਾ ਤੁਹਾਨੂੰ ਯਾਦ ਰੱਖਣਾ ਹੈ ਸੁਚਿਨ ਦਰਮ ਥਰੂਰ ਵੈਟਲੈਂਡ ਕੰਪਲੈਕਸ, ਤੀਜਾ ਤੁਹਾਨੂੰ ਯਾਦ ਰੱਖਣਾ ਹੈ ਵਦੂਰਵੁਰ ਬਰਡ ਸੈਂਚਰੀ, ਅਤੇ ਉਸ ਤੋਂ ਬਾਅਦ ਆਪਾਂ ਇੱਕ ਹੋਰ ਕੀਤਾ ਸੀਗਾ ਤਾਮਿਲਨਾਡੂ ਦਾ, ਉਹ ਸੀਗਾ ਕੰਜੀ ਰਕੁਲਮ ਬਰਡ ਸੈਂਚਰੀ। ਇਹ ਤਾਮਿਲਨਾਡੂ ਦੇ ਵਿੱਚ ਡਿਕਲੇਅਰ ਕੀਤੀ ਗਈ। ਮੱਧ ਪ੍ਰਦੇਸ਼ ਦੀ ਕਿਹੜੀ ਸੀ? ਯਸ਼ਵੰਤ ਸਾਗਰ। ਅਤੇ ਮਹਾਰਾਸ਼ਟਰ ਦੀ ਕਿਹੜੀ? ਥਾਨੇ ਕ੍ਰੀਕ। ਹਗਿਅਮ ਜਿਹੜੀ ਹੈ ਵੈਟਲੈਂਡ ਕੰਜ਼ਰਵ ਰਿਜ਼ਰਵ, ਇਹ ਜੰਮੂ ਕਸ਼ਮੀਰ ਦੇ ਵਿੱਚ ਡਿਕਲੇਅਰ ਕੀਤੀ ਗਈ, ਰਾਈਟ। ਈਵਨਲੀ ਇੱਕ ਹੋਰ ਹੈ ਜਿਹਨੂੰ ਆਪਾਂ ਕਹਿੰਦੇ ਹਾਂ ਸ਼ਾਲਬਾਗ ਵੈਟਲੈਂਡ ਕੰਜ਼ਰਵ ਰਿਜ਼ਰਵ, ਇਹ ਵੀ ਜੰਮੂ ਕਸ਼ਮੀਰ ਦਾ, ਜਿਹਨੂੰ ਹਾਲ ਹੀ ਦੇ ਵਿੱਚ ਰਾਮਸਰ ਸਾਈਟ ਜਿਹੜਾ ਹੈ ਡਿਕਲੇਅਰ ਕੀਤਾ ਗਿਆ। ਇਹ ਟੋਟਲ 11 ਰਾਮਸਰ ਸਾਈਟਸ ਹੈ ਜਿਹਦੇ ਵਿੱਚ ਐਗਜ਼ਾਮ ਦੇ ਵਿੱਚ ਕੁਸ਼ਚਨ ਆ ਜਾਏਗਾ, ਇੱਦਾਂ ਪੁੱਛ ਲੇਗਾ। ਅਗੇਨ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਅਨੁਸੂਪਾ ਲੇਕ ਕਿੱਥੇ ਪਾਇਆ ਜਾਂਦਾ ਹੈ, ਅੱਛਾ ਯਸ਼ਵੰਤ ਸਾਗਰ ਕਿੱਥੇ ਹੈ, ਥਾਨੇ ਕ੍ਰੀਕ ਕਿੱਥੇ ਹੈ। ਇਹ ਨੋਰਮਲ ਤੁਹਾਨੂੰ ਸਟੈਟਿਕ ਜੀਕੇ ਦੀ ਬੁੱਕਸ ਦੇ ਵਿੱਚ ਨਹੀਂ ਦੇਖਣ ਨੂੰ ਮਿਲੇਗਾ, ਤਾਂ ਇਹਨੂੰ ਆਪਾਂ ਯਾਦ ਰੱਖ ਲੈਣਾ, ਐਗਜ਼ਾਮ ਪੁਆਇੰਟ ਆਫ ਵਿਊ ਦੇ ਨਾਲ ਇੰਪੋਰਟੈਂਟ ਹੈ। ਨਾਲ ਦੀ ਨਾਲ ਇੱਕ ਹੋਰ ਅੱਜ ਬਹੁਤ ਇੰਪੋਰਟੈਂਟ ਲੈਕਚਰ ਸੀਗਾ ਜਿਹਦੇ ਵਿੱਚ ਮੈਂ 5-year ਪਲਾਨਸ ਦੇ ਬਾਰੇ ਡਿਸਕਸ਼ਨ ਕੀਤੀ, ਆਪਾਂ ਬਹੁਤ ਇੰਪੋਰਟੈਂਟ ਕੁਐਸਚਨਸ ਜਿਹੜੇ ਹੈ ਡਿਸਕਸ ਕੀਤੇ, ਅਤੇ ਅੱਜ ਆਪਾਂ ਰਾਮਸਰ ਸਾਈਟਸ ਦੇ ਬਾਰੇ ਡਿਸਕਸ਼ਨ ਕੀਤੀ ਕਿ ਕਿਹੜੀਆਂ ਕਿਹੜੀਆਂ PSSSB ਸਪੈਸ਼ਲ ਜਿਹੜੀਆਂ ਨੇ 11 ਰੀਸੈਂਟ ਰਾਮਸਰ ਸਾਈਟਸ ਜਿਹੜੀਆਂ ਨੇ ਐਡਅਪ ਕੀਤੀਆਂ। ਹੋਰ ਵੀ ਬਹੁਤ ਸਾਰੇ ਲੈਕਚਰਸ ਜਿਹੜੇ ਨੇ ਪਲਾਨ ਹੈ, ਜਿਹੜੇ ਸ਼ੋਰਟ ਕ੍ਰਿਪਸ ਲੈਕਚਰ ਜਿਹੜੇ ਐਗਜ਼ਾਮ ਦੇ ਵਿੱਚ ਆ ਸਕਦੇ ਨੇ ਕੁਐਸਚਨ, ਉਹਦੇ ਰਿਲੇਟਿਡ ਜਿਹੜੇ ਹੈ ਸੈਸ਼ਨ ਤੁਹਾਡੇ ਲਈ ਲੈ ਕੇ ਆਵਾਂਗੀ। ਨਾਲ ਦੀ ਨਾਲ ਇੱਕ ਗੱਲ ਹੋਰ ਯਾਦ ਰੱਖਣੀ ਹੈ ਕਿ PSSSB ਕੋਆਪਰੇਟਿਵ ਬੈਂਕ ਕਲਰਕ ਦਾ ਪੇਪਰ ਪੋਸਟਪੋਨ ਹੋ ਗਿਆ, ਤਾਂ ਉਹਦੇ ਲਈ ਜਿਹੜੀ ਤਿਆਰੀ ਹੈ ਹੁਣ ਹੋਰ ਅੱਛੇ ਨਾਲ ਕਰਨੀ ਸਟਾਰਟ ਕਰ ਦਿਉ, ਕਿਉਂਕਿ ਥੋੜ੍ਹਾ ਜਿਹਾ ਟਾਈਮ ਤੁਹਾਨੂੰ ਹੋਰ ਮਿਲ ਗਿਆ ਹੈ ਇਸ ਪੇਪਰ ਨੂੰ ਪ੍ਰਿਪੇਅਰ ਕਰਨ ਦਾ। ਬੱਚਾ ਕੋਆਪਰੇਟਿਵ ਬੈਂਕ ਦੇ ਵਿੱਚ ਜਾ ਕੇ ਬਹਿਣ ਦਾ ਸੁਪਨਾ ਤੁਹਾਡਾ ਸਰਕਾਰ ਹੋ ਸਕਦਾ ਹੈ ਜੇ ਤੁਸੀਂ ਥੋੜ੍ਹੀ ਜਿਹੀ ਮਿਹਨਤ ਹੋਰ ਕਰ ਲਓ। ਜੋ ਬੱਚੇ ਐਕਸਾਈਜ਼ ਇੰਸਪੈਕਟਰ ਦੀ ਤਿਆਰੀ ਕਰ ਰਹੇ ਨੇ ਜਾਂ ਵੀਡੀਓ ਜਾਂ ਕਲਰਕ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਉਹਨਾਂ ਲਈ ਇੱਕ ਅੱਛਾ ਮੌਕਾ ਹੈ ਕਿ ਤੁਸੀਂ ਥੋੜ੍ਹੀ ਦੇਰ ਹੋਰ ਅੱਛੇ ਦੇ ਨਾਲ ਪ੍ਰਿਪੇਅਰ ਕਰੋ। ਜਿਹੜੇ ਹਾਈਲਾਈਟਿਡ ਟੋਪਿਕਸ ਹੁੰਦੇ ਨੇ ਕਰੰਟ ਅਫੇਅਰਸ ਦੇ ਉੱਪਰ, ਉਹਨਾਂ ਦੇ ਉੱਪਰ ਵੀ ਧਿਆਨ ਦਿਓ, ਕਿਉਂਕਿ ਐਗਜ਼ਾਮ ਦੇ ਵਿੱਚ ਐਕਸਪੈਕਟਿਡ ਹੁੰਦੇ ਨੇ ਇਹ ਸਾਰੇ ਕੁਐਸਚਨਸ। ਇਹਨਾਂ 11 ਰਾਮਸਰ ਸਾਈਟਸ ਦੀ ਜਿਹੜੀ PDF ਹੈਗੀ ਹੈ ਮੈਂ ਤੁਹਾਡੇ ਲਈ ਲਗਾ ਦਾਂਗੀ, ਐਕਸਟਰਾ ਇਨਫੋਰਮੇਸ਼ਨ ਜਿਹੜੀ ਹੈ ਮੈਂ PDF ਦੇ ਵਿੱਚ ਪ੍ਰੋਵਾਈਡ ਕੀਤੀ ਹੈ। ਤੁਸੀਂ ਜਦੋਂ ਅੱਧੇ ਇੱਕ ਘੰਟੇ ਦੇ ਬਾਅਦ ਦੇਖ ਲੈਣਾ ਕਿ ਇਹ ਜਿਹੜੀਆਂ ਤੁਹਾਡੀ PDF ਹੈਗੀਆਂ ਨੇ ਉਹ ਅਟੈਚ ਹੋਣਗੀਆਂ ਕਮੈਂਟ ਬਾਕਸ ਦੇ ਵਿੱਚ, ਠੀਕ ਹੈ। ਇਹਨਾਂ ਨੂੰ ਇੱਕ ਵਾਰ ਪੜ੍ਹ ਲੈਣਾ ਕਿ ਅਗਰ ਤੁਹਾਨੂੰ ਕੋਈ ਇੰਟਰਸਟਿਡ ਹੋਵੇ ਇਹਨਾਂ 11 ਰਾਮਸਰ ਸਾਈਟਸ ਦੇ ਬਾਰੇ ਪੜ੍ਹਨ ਦੇ ਨੂੰ, ਤੁਸੀਂ ਪੜ੍ਹ ਸਕਦੇ ਹੋ। ਨਾਲ ਦੀ ਨਾਲ ਜਿਹੜੇ 5-year ਪਲਾਨਸ ਦੇ ਕੁਐਸਚਨ ਸੀਗੇ ਉਹਨਾਂ ਨੂੰ ਵੀ ਕਰ ਲੈਣਾ। PSSSB ਕੋਆਪਰੇਟਿਵ ਬੈਂਕ ਕਲਰਕ ਦੇ ਲਈ ਇੱਕ ਸਾਡਾ ਕੋਰਸ ਹਜੇ ਵੀ ਰਨ ਕਰ ਰਿਹਾ, ਇਹਦੇ ਵਿੱਚ ਆਪਾਂ 3000 MCQs ਆਲਰੇਡੀ ਡਿਸਕਸ ਕਰ ਰਹੇ ਸੀਗੇ। ਅਗਰ ਤੁਸੀਂ ਇੰਟਰਸਟਿਡ ਹੋ ਜਿਹਦੇ ਵਿੱਚ ਤੁਸੀਂ ਹਜੇ ਵੀ ਦੁਬਾਰਾ ਤੋਂ ਰਿਵੀਜ਼ਨ ਲੈਣਾ ਚਾਹੁੰਦੇ ਹੋ ਤਾਂ PSSSB ਕੋਆਪਰੇਟਿਵ ਬੈਂਕ ਕਲਰਕ ਦਾ ਇਹ MCQs ਬੈਚ ਪਰਚੇਸ ਕਰ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ ਸਿਰਫ ਰੁਪੀਸ ਦਾ ਪਏਗਾ। ਕੋਈ ਜ਼ਿਆਦਾ ਕੋਸਟ ਪ੍ਰਾਈਜ਼ ਨਹੀਂ ਹੈ, ਕਿਉਂਕਿ ਇਹਦੇ ਵਿੱਚ ਸਾਰੇ ਟੀਚਰ ਆਪਣੇ ਬੈਸਟ MCQs ਤੁਹਾਨੂੰ ਕਰਵਾ ਰਹੇ ਨੇ। ਮੈਜੋਰਿਟੀ ਅਗਰ ਮੈਂ ਗੱਲ ਕਰਾਂ 400 ਤੋਂ 500 ਘੰਟੇ ਪੜ੍ਹਾਇਆ ਜਾ ਰਿਹਾ ਅਤੇ ਉਹਦੇ ਲਈ ਸਿਰਫ ਤੁਹਾਡੇ ਕੋਲ ਰੁਪੀਸ ਲਿੱਤੇ ਜਾ ਰਹੇ। ਇੰਨੀ ਮਿਹਨਤ, ਇੰਨਾ ਜ਼ਿਆਦਾ ਕੰਟੈਂਟ ਤੁਸੀਂ ਖੁਦ ਨਹੀਂ ਕਰ ਪਾਓਗੇ। ਤਾਂ ਇਸ ਕੋਰਸ ਨੂੰ ਪਰਚੇਸ ਕਰਨ ਦੇ ਲਈ YAT77 ਕੋਡ ਦਾ ਤੁਸੀਂ ਇਸਤੇਮਾਲ ਜਿਹੜਾ ਹੈ ਕਰ ਸਕਦੇ ਹੋ, ਠੀਕ ਹੈ। ਨਾਲ ਦੀ ਨਾਲ ਇੱਕ ਹੋਰ ਗੱਲ, ਅਗਰ ਤੁਸੀਂ ਐਕਸਾਈਜ਼ ਇੰਸਪੈਕਟਰ ਦੀ ਤਿਆਰੀ ਕਰ ਰਹੇ ਹੋ ਜਾਂ ਤੁਸੀਂ ਵੀਡੀਓ ਦੀ ਤਿਆਰੀ ਕਰ ਰਹੇ ਹੋ ਤਾਂ ਕਲਰਕ ਦੀ ਤਿਆਰੀ ਕਰ ਰਹੇ ਹੋ PSSSB ਦੇ ਲਈ, ਤੁਸੀਂ ਇੱਕ ਫਾਈਨਲ ਫਾਊਂਡੇਸ਼ਨ ਯਾਨੀ ਕਿ ਇੱਕ ਰਿਵੀਜ਼ਨ ਲੈਣਾ ਚਾਹੁੰਦੇ ਹੋ, ਦੁਬਾਰਾ ਤੋਂ ਜਿਹੜਾ ਹੈ ਅਜੇ ਤਿਆਰੀ ਨਹੀਂ ਕੀਤੀ ਪੜ੍ਹਨਾ ਚਾਹੁੰਦੇ ਹੋ, ਤਾਂ ਅੱਜ ਸਾਡੇ ਲਈ ਬਹੁਤ ਹੀ ਅੱਛਾ ਔਫਰ ਚੱਲ ਰਿਹਾ ਜਿਹਦੇ ਵਿੱਚ ਤੁਹਾਨੂੰ ਡਬਲ ਵੈਲਿਡਿਟੀ ਔਫਰ ਮਿਲਦਾ ਪਿਆ। ਮਤਲਬ ਕੀ ਹੈ ਕਿ ਤੁਹਾਨੂੰ 1 ਸਾਲ ਦੇ ਨਾਲ 1 ਸਾਲ ਕੋਰਸ ਜਿਹੜਾ ਹੈ ਫ੍ਰੀ ਮਿਲਦਾ ਪਿਆ। ਤੁਸੀਂ ਇਹਨਾਂ ਵਿੱਚ ਵੀ ਇਨਰੋਲ ਕਰਵਾ ਸਕਦੇ ਹੋ। 7 December ਤੋਂ ਇਹਦੀ ਕਲਾਸਿਸ ਜਿਹੜੀਆਂ ਨੇ ਸਟਾਰਟ ਹੋ ਰਹੀਆਂ ਨੇ। ਇਨਰੋਲ ਕਰਵਾਉਣ ਦੇ ਲਈ ਤੁਸੀਂ ਇੱਕ ਕੋਡ ਦਾ ਇਸਤੇਮਾਲ ਕਰ ਸਕਦੇ ਹੋ ਜਿਹਦੇ ਨਾਲ ਤੁਹਾਨੂੰ ਡਿਸਕਾਊਂਟ ਮਿਲ ਜਾਏਗਾ। ਯੂ ਕੈਨ ਯੂਜ਼ ਦਾ ਕੋਡ YAT77 ਡਿਸਕਾਊਂਟ ਦੇ ਲਈ। ਅਗਰ ਮੈਂ ਕੋਡ ਇਸਤੇਮਾਲ ਕਰਦੀ ਹਾਂ ਤਾਂ ਲੈਟ ਮੀ ਸੀ ਕਿ ਕਿੰਨਾ ਪ੍ਰਾਈਸ ਜਿਹੜਾ ਹੈ ਮੈਨੂੰ ਇਸ ਕੋਰਸ ਦਾ ਪੈਂਦਾ ਹੈ, ਉਹ ਪੈਂਦਾ 1609 ਰੁਪਏ। ਡਬਲ ਵੈਲਿਡਿਟੀ ਦਾ ਮਤਲਬ ਕੀ ਹੈ ਕਿ ਅਗਰ ਇਹ ਕੋਰਸ ਤੁਹਾਨੂੰ 1609 ਰੁਪਏ ਦਾ 6 ਮਹੀਨੇ ਦੀ ਮਿਲਦਾ ਪਿਆ ਸੀ, ਹੁਣ ਤੁਹਾਨੂੰ 1 ਸਾਲ ਦੇ ਲਈ ਮਿਲੇਗਾ। ਜਿੰਨੀ ਵੀ ਟੈਸਟ ਸੀਰੀਜ਼ ਹੈ, ਜਿੰਨੇ ਵੀ ਕੋਰਸਿਸ ਹੈ, ਸਾਰੇ 'ਚ ਡਬਲ ਵੈਲਿਡਿਟੀ ਔਫਰ ਹੈ, ਰਾਈਟ। ਤਾਂ ਆਈ ਹੋਪ ਤੁਹਾਨੂੰ ਅੱਜ ਦੀ ਜਿਹੜੀ ਕਲਾਸ ਹੈ ਉਹ ਵਧੀਆ ਲੱਗੀ ਹੋਏਗੀ, ਜਿਹਦੇ ਵਿੱਚ ਆਪਾਂ ਰੀਸੈਂਟ ਰਾਮਸਰ ਸਾਈਟਸ ਦੇ ਬਾਰੇ ਜਿਹੜਾ ਹੈ ਡਿਸਕਸ਼ਨ ਕੀਤੀ।
ਤਾਂ ਮਿਲਦੇ ਹਾਂ ਅਗਲੇ ਲੈਕਚਰ ਦੇ ਵਿੱਚ, ਜਿਹਦੇ ਵਿੱਚ ਹੋਰ ਵੀ ਤੁਹਾਡੇ ਲਈ ਅੱਛੀ ਕਲਾਸਿਸ ਜਿਹੜੀਆਂ ਲੈ ਕੇ ਆਵਾਂਗੀ। ਥੈਂਕ ਯੂ ਵੈਰੀ ਮੱਚ ਗਾਇਜ਼।